ਇਹ ਜਲੰਧਰ ਏਰੀਆ ਤੋਂ ਕਿਹੜਾ? ਕਪੂਰਥਲਾ। ਹਾਂਜੀ ਉੱਥੇ ਦੱਖਣ ਕਲਾਂ ਟਰੈਕਟਰ ਵਰਕਸ਼ਾਪ ਦੇਖੋ। ਲੱਖਣ ਕਲਾਂ ਟਰੈਕਟਰ ਵਰਕਸ਼ਾਪ। ਆਹੋ ਠੀਕ ਹੈ ਬਾਈ। ਉੱਥੇ ਦੇਖੋ ਵੀ ਨਿਕਲਣਾ ਸਭ ਕੁਝ। ਸਾਰੇ ਟਰੈਕਟਰ ਤਿਆਰ ਕਰਦੇ ਹਰ ਇੱਕ ਤਰ੍ਹਾਂ ਦੇ? ਸਾਰੇ ਤਰ੍ਹਾਂ ਦੇ ਕਰਦੇ ਨਵੇਂ ਸਿਰੋਂ ਸਾਰਾ? ਬਿਲਕੁਲ। ਗੇਅਰ ਲਿਫਟ ਪੇਂਟ ਡੈਂਟਿੰਗ ਸਭ ਕੁਝ ਕਰਦੇ। ਤੇ ਟਰੈਕਟਰ ਵਗੈਰਾ ਆਪਣੇ ਵੀ ਹੁੰਦੇ ਜਾਂ ਫਿਰ? ਨਹੀਂ ਲੋਕਾਂ ਲੈ ਦੇ ਕੇ ਤਿਆਰ ਕਰਕੇ ਨਹੀਂ ਅੱਛਾ ਵੇਚਦੇ। ਅੱਛਾ ਲੋਕਾਂ ਦੇ ਕਰਦੇ? ਉਦਾਂ ਲੈ ਕੇ ਨਾਲ ਵੇਚਦੇ ਨਾਲ ਲੈਂਦੇ। ਠੀਕ ਹੈ ਭਾਈ। ਚਲੋ ਕੋਈ ਨਾ ਵੀਡੀਓ ਦੱਸ ਦਿੰਦੇ ਤੁਹਾਨੂੰ। ਨਹੀਂ ਤੁਸੀਂ ਸਾਡੀ ਵੀਡੀਓ ਕੱਢੋਗੇ ਸਾਰਾ ਪੈਨ ਕਰਾਉਣਾ ਵਿੱਚ। ਠੀਕ ਹੈ ਭਾਈ।